ਇਹ ਹਰਿਆਲੀ ਪੰਛੀ ਦਾ ਬੱਚਾ ਸਾਡੇ ਐਨੀਮਲ ਟ੍ਰੀਟਮੈਂਟ ਸੈਂਟਰ ਦੇ ਵਿੱਚ ਕੋਈ ਲੈ ਕੇ ਆਇਆ ਸੀਗਾ, ਜੋ ਕਿ ਬਿਮਾਰ ਹਾਲਤ ਦੇ ਵਿੱਚ ਸੀ, ਜਿਹਦੀ ਦੇਖਭਾਲ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਜੇਕਰ ਤੁਹਾਨੂੰ ਵੀ ਕਿਤੇ ਕੋਈ ਪੰਛੀ ਬਿਮਾਰ ਜਾਂ ਜ਼ਖਮੀ ਹਾਲਤ 'ਚ ਦਿਖਾਈ ਦਿੰਦਾ ਹੈ ਤਾਂ ਸਾਡੇ ਹੈਲਪਲਾਈਨ ਨੰਬਰ 'ਤੇ ਜਾਂ ਕਿਸੇ ਵੀ ਨੀਅਰ ਬਾਏ NGO ਨਾਲ ਕੰਟੈਕਟ ਕਰ ਸਕਦੇ ਹੋ।